54 ਸਾਲ ਜ਼ਿੰਦਗੀ ਦੇ ਕਿਸ ਤਰ੍ਹਾਂ ਗੁਜ਼ਰੇ ਆ? ਬਸ ਬੇਟਾ ਇਸ ਤਰ੍ਹਾਂ ਹੀ ਗੁਜ਼ਰੇ ਨੇ, ਗੁਰਬਤ ਗੁਰਬਤ ਹੀ ਰਹੀ ਹੈ। ਜਦੋਂ ਬਾਰਿਸ਼ ਛੱਤ ਚੋਂਦੀ ਆ ਫੇਰ ਕੀ ਕਰਦੇ ਹੁੰਦੇ ਹੋ? ਫੇਰ ਕੀ ਕਰਨਾ ਹੈਗਾ, ਫਿਰ ਇੱਕ ਸਾਈਡ ਤੇ ਮੰਜੀ ਡਾਹ ਕੇ ਬਹਿ ਜਾਈਦਾ, ਜਿੱਥੋਂ ਭੋਰਾ ਨਹੀਂ ਚੋਂਦਾ ਉਧਰ ਨੂੰ ਹੋ ਜਾਈਦਾ, ਦੂਸਰੇ ਪਾਸੇ ਚੋਵੇ ਦੂਸਰੇ ਪਾਸੇ ਨੂੰ ਹੋ ਜਾਈਦਾ। ਸਭ ਤੋਂ ਵੱਡੀ ਪਰੇਸ਼ਾਨੀ ਇਹ ਵੀ ਐਵੇਂ ਫਸਲਾਂ ਨੇ ਜੋ ਸੱਪ ਕੀੜਾ ਸਾਡੇ ਘਰ ਆ ਵੜਦਾ। ਬੀਬੀ ਜ਼ੈਨਬ ਅੱਗੇ ਜਿਹੜੀ ਬਿੰਤੇ ਕੁਰਾਨ ਹੈ, ਜਿਹਨੇ ਮਾਜੀ ਪੂਰੇ ਘਰ ਚ ਪਾਣੀ ਨਹੀਂ ਹੈਗਾ, ਪਾਣੀ ਕਿੱਦਾਂ ਢੋਂਦੇ ਆ? ਪਾਣੀ ਪੁੱਤਰ ਆ ਬਾਹਰ ਨਲਕਾ ਕਿਤੇ ਲੱਗਿਆ ਹੋਇਆ ਕਿਸੇ ਦੇ ਘਰੋਂ, ਉੱਥੋਂ ਲਿਆ ਕੇ ਤੇ ਪਾਣੀ ਇਸਤੇਮਾਲ ਕਰੀਦਾ। ਤੇ ਜਦੋਂ ਤੁਸੀਂ ਦਰਵਾਜ਼ਾ ਖੜਕਾਉਂਦੇ ਘਰ ਦੇ ਲੜਦੇ ਨਹੀਂ ਕਿ ਤੁਸੀਂ ਲੜਦੇ ਆ ਨੂੰ ਸੁਣਾ ਨੂੰ ਲੜਦੇ ਆ ਬੇਟਾ? ਫਿਰ ਮਜਬੂਰੀ ਸ਼ਬਰ ਅਬਾਸ ਵਾਸਤੇ ਬੜੀ ਦੁਆ ਕਰਾਂਗੇ ਇਨਸ਼ਾਅੱਲਾ। ਗਾਜ਼ੀ ਦੇ ਮੰਨਣ ਵਾਲਿਆਂ, ਗਾਜ਼ੀ ਵਾਸਤੇ ਮੰਨਣ ਵਾਲਿਆਂ ਬੇਟਾ ਬੜੀ ਦੁਆ ਕਰਾਂਗੇ ਉਹਦੇ ਵਾਸਤੇ। ਆਮੀਨ। بسم اللہ الرحمن الرحیم اہل بیت کی عظمت کو سلام زہیب بھائی اور یقیناً مبین پہ یاسر گہرانے دے اندر داخل ہو رہے ہیں یا غازی عباس علمدار جو کہ پرچم 24 گھنٹے لہرا رہے ہیں ہمیشہ اللہ شان اہل بیت نو ہمیشہ بلند و بالا ہی رکھے آمین شان اہل بیت حضرت امام حسین علیہ السلام دی پوری لڑی نو رضی اللہ تعالی عنہ بھی بجائے علیہ الصلوۃ والسلام کیونکہ رضی اللہ تعالیٰ عنہ جس سے اللہ راضی ہوئے بلکہ جی اہل بیت وہ گروپ ہے جتنے اللہ ہمیشہ ہی راضی راضی, راضی سبحان اللہ جب آ کے کر لپا کو دروازے نہیں کھڑکائے کوئی مبین پہ گیٹ نہیں کوئی جناب والا دروازہ نہیں آ دیکھ لو کہ آ بھی نہیں دروازہ اور اوپر جناب والا ان بیٹھک دی شکل سامنے دیکھو فصلہ کنے کھیت منا اور ایک ڈراؤنا یا ہارر جس طرح اور اوپر دیکھ لو چھت بھی نہیں اس چیز تے چھت نہیں اگر اندر دی چھت دیکھیے تے مکمل سرکیاں دی چھت ہے ہاں جی ماں جی نے رو رو کے فریاد کیتی ہوئی ہے اللہ ساڈی ماں جی نو خوشیاں عطا فرمائے دیکھو چھت جڑی کانیاں دی چھت ہے اور پھر اگے تھوڑا جا کانیاں دی چھت نے پانی روک جندا سی پے یقینا مبین بھائی بہت مشکل اور جگہ جگہ تو چور رہا ہوندا نہ دے لو کوئی دروازہ او تو سردیاں دا فل ترین موسم ہے اے تسی ایں دی کہہ لو کہ اٹاں دا ایک گھر چنیا ہویا وا جی جی ہے گھر چ پانی دا کتے پورا انتظام نہیں ہے گا اور پانی بھی دیکھو خالہ جی کہہ رہے کہ میں مکمل نہ باہروں بھر کے یعنی کہ لیا کے پھر ایتھے جناب والا اپنا استعمال کر دیاں کر دے کیوں نہ ہوے ہن اپا خالہ جی ہی کولو پوچھدے ہیں آو ذرا خالہ جی کول بیٹھ دے ہاں جی خالہ جی السلام علیکم تھوڑا جہا خالہ جی ایتھے نو آ جاؤ اس طرح چھوٹی پین بیٹھ جاؤ ادھر خالہ جی سب تو پہلے تے کیسی صحت طبیعت ہے شکر الحمدللہ بیٹا الحمدللہ اللہ پاک ساری ماں جی نو خوشی عطا فرمائے کتنی کو عمر ہوگی ہونی ساری خالہ جی دی ہے 55 سال 55 سال زندگی دے کس طرح گزرے ہیں بس بیٹا اس طرح گزرے نے غربت غربت ہی رہی ہے اللہ معاف کرے اللہ یہی حال رہا جو ہن ویکھیا ہن اے خالہ میں تے اکھاں نوں یقین نہیں آ رہا کہ اسیں بغیر گیٹ تو گھر داخل ہو گئے تے چھت دے اوپر کانے پائے ہوئے ہیں بس جے بھی دیکھ لو اٹاں دیاں چھتاں وی ایڈی خاص کارآمد دیر پانی چل رہی ہے بس پتر زندگی دے دن نے گزر رہے نے غربت وچ گزر رہے نے سب تو بڑی پریشانی کی ہے سب تو بڑی پریشانی اے ہے وی ایویں فصلاں نے جی جو سپ کیڑا ساڈے گھر آ وڑدا اللہ معاف کرے دیکھو ذرا کنا جی کیونکہ مطلب فصلاں دے وچ تے اللہ معاف کرے رن گدڑ کی کتے کی اللہ نے مختلف یعنی کہ موزی چیزاں دے آن دے بوکھ سب تو بڑی گل پتہ کی ایتھے کوئی بھی مرد لنگدا وا مرد لنگدا سب دی چاتی پیندی ہے ساڈے ال اب جی دادا کلو دے سامنے بچے دیکھنا وی شروع سب تو وڈی پریشانی سانو چھتاں دی بارش پیندی ہے تے چھتاں ساڈیاں چوندیاں نے ਜਦੋਂ ਬਾਰਿਸ਼ ਛੱਤ ਚੋਂਦੀ ਆ ਫੇਰ ਕੀ ਕਰਦੇ ਹੁੰਦੇ ਹੋ ਫੇਰ ਕੀ ਕਰਨਾ ਹੈਗਾ ਫਿਰ ਇੱਕ ਸਾਈਡ ਤੇ ਮੰਜੀ ਡਾਹ ਕੇ ਬਹਿ ਜਾਈਦਾ ਜਿੱਥੋਂ ਭੋਰਾ ਨਹੀਂ ਚੋਂਦਾ ਉਧਰ ਨੂੰ ਹੋ ਜਾਈਦਾ ਦੂਸਰੇ ਪਾਸੇ ਚੋਵੇ ਦੂਸਰੇ ਪਾਸੇ ਨੂੰ ਹੋ ਜਾਈਦਾ
15 ਸਾਲ ਤੋਂ ਪੁੱਤਰ ਜ਼ਿੰਦਗੀ ਇਸ ਤਰ੍ਹਾਂ ਹੀ ਗੁਜ਼ਾਰਨ ਡਿਆ ਹਾਂ। ਯਾਨੀ ਕਿ ਖਾਲੀ 15 ਸਾਲ ਹੋ ਗਏ ਮਰਾਦ, ਇਦਾਂ ਹੀ ਛੱਤਾਂ ਦੀ ਹਾਲਤ ਹੈ? ਇਦਾਂ ਹੀ ਬੇਟਾ, ਛੱਤਾਂ ਨਹੀਂ ਲੱਗੀਆਂ, ਗੇਟ ਵੀ ਨਹੀਂ ਲੱਗਿਆ। ਇਹਨੇ ਗੇਟ ਵੀ ਨਹੀਂ ਲੱਗਿਆ ਭਾਈ, ਦੇਖੋ ਨਦਾਗਲੂ ਬੇਨ ਨਾਸ ਪੁੱਤਰ। ਇਹ ਅੱਲਾ ਪਾਕ ਦਾ ਕੁਰਾਨ ਵੀ ਕਹਿੰਦਾ ਕਿ ਦਿਨ ਬਦਲਦੇ ਰਹਿੰਦੇ ਆ। ਦੇਖੋਗੇ ਉਸ ਦਿਨਾਂ ਦੇ ਵਿੱਚ ਅੱਲਾ ਪਾਕ ਨੇ ਮਕਾਨ ਇੱਥੇ ਤੱਕ ਬਣਵਾਤਾ, ਲੋਕਾਂ ਦੀਆਂ ਨਜ਼ਰਾਂ 'ਚ ਇਹ ਆ ਗਿਆ ਕਿ ਬਹੁਤ ਅਮੀਰ ਹੋ ਗਏ। ਲੇਕਿਨ 15 ਸਾਲ ਤੱਕ ਨਾ ਕੋਈ ਛੱਤ ਬਦਲੀ, ਨਾ ਕੋਈ ਗੇਟ ਲੱਗਿਆ, ਨਾ ਪਲਸਤਰ ਹੋਇਆ। ਇੱਕੋ ਹੀ ਗੱਲ ਹੈ, ਇਸ ਟਾਈਮ ਮਕਾਨ ਸਿਰਫ ਇੱਟਾਂ ਖੜੀਆਂ ਕੀਤੀਆਂ ਹੋਈਆਂ, ਪਰ ਇੱਟਾਂ ਖੜੀਆਂ ਕੀਤੀਆਂ, ਨਾ ਛੱਤਾਂ, ਨਾ ਦਰਵਾਜ਼ੇ, ਨਾ ਗੇਟ, ਨਾ ਫਰਸ਼ ਆ ਜੀ। ਦੇਖੋ ਚੁੱਲ੍ਹਾ ਇੱਥੇ ਮਾਂ ਜੀ ਦਾ, ਔਰ ਤਵੀ ਜਿਹੜੀ ਰੋਟੀਆਂ ਪਕਾਉਣ ਵਾਲੀ ਇਸ ਜਗ੍ਹਾ ਤੇ ਰੱਖੀ ਹੋਈ ਆ। ਔਰ ਪਰਚਮ ਕਿੰਨਾ ਬੁਲੰਦ ਆ, ਉਹਨਾਂ ਦਾ ਨਾਮ ਹੀ ਬੁਲੰਦ ਰਹਿਣਾ ਵਾ। ਖਾਲੀ ਉਹ ਮਾਸ਼ਾਅੱਲਾ ਪਰਚਮ ਦੇ ਨੀਚੇ ਇੱਕ ਤੁਸੀਂ ਕੁੱਜੀ ਰੱਖੀ ਏ, ਇਹ ਹਜ਼ਰਤ ਅਬਾਸ ਅਲੈਹਿ ਸਲਾਮ ਦੇ ਨਾਮ ਤੇ ਚਲਾਉਂਦੇ ਹੁੰਦੇ। ਹਾਂਜੀ ਹਾਂਜੀ, ਉਹਦੇ ਗਾਜ਼ੀ ਦੇ ਨਾਮ ਤੇ ਚਲਾਈ ਦੀ। ਵਾਹ ਸੁਭਾਨ ਅੱਲਾਹ ਮੁਬੀਨ ਭਾਈ, ਬੜੇ ਮਾਸ਼ਾਅੱਲਾ ਆਸ਼ਕੇ ਸ਼ਾਨ ਅਹਲੇ ਬੈਤ। ਅੱਲਾਹ ਪਾਕ ਮਾਂ ਜੀ ਦੀ ਮੁਹੱਬਤ ਅਹਲੇ ਬੈਤ ਦੇ ਨਾਲ ਕਰਨਾ ਕਬੂਲ ਫਰਮਾਏ। ਔਰ ਯਕੀਨਨ ਜਿਸ ਨੇ ਨਬੀ ਪਾਕ ਦਾ ਫਰਮਾਨ ਹੈ ਕਿ ਜਿਨੇ ਇਮਾਮ ਹੁਸੈਨ ਨਾਲ ਮੁਹੱਬਤ ਕੀਤੀ, ਅਹਲੇ ਬੈਤ ਨਾਲ ਮੁਹੱਬਤ ਕੀਤੀ, ਗੋਇਆ ਉਹਨੇ ਮੇਨਾ ਮੁਹੱਬਤ ਕੀਤੀ। ਜਿਸ ਨੇ ਮੇਨਾ ਮੁਹੱਬਤ ਕੀਤੀ, ਗੋਇਆ ਉਹਨੇ ਅੱਲਾਹ ਨਾਲ ਮੁਹੱਬਤ ਕੀਤੀ। ਸੁਭਾਨ ਅੱਲਾਹ, ਜਿਹੜਾ ਆਟਾ ਪਾਣੀ ਹੁੰਦਾ ਵਾ ਉਹ ਇਕੱਠਾ ਵੀ ਨਾ ਰਲਿਆ ਕੇ ਰੱਖਦੇ ਆ ਜਾਂ ਨਹੀਂ? ਬੇਟਾ ਰੋਜ਼ ਮਿਲ ਜਾਂਦਾ ਕੋਈ ਆਂਢੀ ਗੁਆਂਢੀ, ਭੈਣ ਭਰਾ ਕੋਈ। ਅਸੀਂ ਆਪਣੇ ਮੀਆਂ ਦੀ ਕੀ ਕਰਦੇ ਨੇ, ਮੀਆਂ ਵਿਚਾਰਾ ਜਾਂਦਾ ਕੰਮ ਕੁੰਮ ਕਰਨ ਜਾਂਦਾ, ਮਜ਼ਦੂਰੀ ਕਰਦਾ। ਅੱਛਾ ਮਜ਼ਦੂਰੀ, ਕਦੀ ਉਹਦਾ ਕੰਮ ਲੱਗ ਜਾਂਦਾ ਤੇ ਕਦੀ ਉਦਾਂ ਹੀ ਆ ਜਾਂਦਾ। ਜੇ 2 ਦਿਨ ਕੰਮ ਲੱਗਿਆ ਤੇ 4 ਦਿਨ ਇਦਾਂ ਹੀ ਆ ਗਿਆ। ਸਹੀ, ਅੱਲਾ ਮਾਫ ਕਰੇ ਜੇ ਅਗਾ ਕੰਮ ਨਹੀਂ ਤੁਰਦਾ ਪਿਆ ਮੁਸ਼ਕਲਾਂ ਦੇ ਅੰਦਰ। ਆ ਦੇਖੋ ਵੀ ਕੱਚਾ ਸਾਰਾ। ਜੀ ਜੀ ਮੁਕੰਮਲ, ਯਾਨੀ ਕਿ ਤੁਹਾਨੂੰ ਦੱਸਿਆ ਕਿ ਮੁਬੀਨ ਭਾਈ 15 ਸਾਲ ਪਹਿਲਾਂ ਬਸ ਅੱਲਾ ਪਾਕ ਨੇ ਕੋਈ ਜੈਕ ਲਗਵਾਤਾ, ਅੱਲਾ ਨੇ ਖੁਸ਼ੀ ਦੇਤੀ, ਲੇਕਿਨ ਉਹ 15 ਸਾਲ ਤੋਂ ਬਾਅਦ ਮਾਂ ਜੀ ਕਹਿ ਰਹੇ ਕਿ ਇੱਕ ਦਿਨ ਵੀ ਐਸਾ ਨਹੀਂ ਹੋਇਆ ਕਿ ਦੁਬਾਰਾ ਖੁਸ਼ੀ ਦੇ। ਅੱਲਾ ਪਰੇਸ਼ਾਨੀ ਜੀ ਪੁੱਤਰ ਗੁਜ਼ਰੀ, ਕੋਈ ਵੀ ਸਾਡਾ ਭੈਣ ਭਈ ਅਗਰ ਥੋੜੀ ਛੱਤ ਪੈ ਗਈ ਜਾਂ ਸਮਝ ਲਓ ਦਰਵਾਜ਼ਾ ਲੱਗ ਗਿਆ, ਕੀ ਉਹਦੇ ਵਾਸਤੇ ਦੁਆ ਮੰਗਿਆ ਕਰੋ? ਇਨਸ਼ਾਅੱਲਾ ਉਹਦੇ ਵਾਸਤੇ ਦੁਆ ਮੰਗਾਂਗੇ, ਨਮਾਜ਼ ਪੜ੍ਹ ਕੇ ਗਾਜ਼ੀ ਬਾਸ ਵੱਗੇ ਇਹ ਦੁਆ ਮੰਗਾਂਗੇ, ਯਾ ਗਾਜ਼ੀ ਬਾਸ ਉਹਨੇ ਮੈਨੂੰ ਬਹਾਲ ਕੀਤਾ ਤੇ ਤੂੰ ਉਹਨੂੰ ਬਹਾਲ ਹੀ ਰੱਖੀ ਸਦਾ। ਸੁਭਾਨ ਅੱਲਾਹ, ਸੁਭਾਨ ਅੱਲਾਹ, ਵੀ ਬਜ਼ੁਰਗਾਂ ਦੀਆਂ ਦੁਆਵਾਂ ਅੱਲਾਹ ਪਾਕ, ਬੀਬੀ ਫਾਤਿਮਾ ਜ਼ਹਰਾ ਅੱਗੇ, ਬੀਬੀ ਆਮਨਾ ਅੱਗੇ, ਬੀਬੀ ਸੁਗਰਾ ਅੱਗੇ, ਬੀਬੀ ਸਕੀਨਾ ਅੱਗੇ, ਇਨਸ਼ਾਅੱਲਾ ਦੁਆ ਕਰਾਂਗੇ। ਸੁਭਾਨ ਅੱਲਾਹ, ਮਾਸ਼ਾਅੱਲਾ, ਤੇਰੇ ਵਾਸਤੇ ਵੀ ਬੇਟਾ ਦੁਆ ਕਰਾਂਗੇ। ਜਿਵੇਂ ਅੱਛਾ ਮਾਜੀ, ਪੂਰੇ ਘਰ 'ਚ ਪਾਣੀ ਨਹੀਂ ਹੈਗਾ, ਪਾਣੀ ਕਿੱਦਾਂ ਢੋਂਦੇ ਆ? ਪਾਣੀ ਪੁੱਤਰ ਆ ਬਾਹਰ ਨਲਕਾ ਕਿਤੇ ਲੱਗਿਆ ਹੋਇਆ ਕਿਸੇ ਦੇ ਘਰ, ਉੱਥੋਂ ਲਿਆ ਕੇ ਤੇ ਪਾਣੀ ਇਸਤੇਮਾਲ ਕਰੀਦਾ। ਤੇ ਜਦੋਂ ਤੁਸੀਂ ਦਰਵਾਜ਼ਾ ਖੜਕਾਉਂਦੇ ਘਰ ਦੇ ਲੜਦੇ ਨਹੀਂ ਕਿ ਤੁਸੀਂ ਲੜਦੇ ਆ? ਨੂੰ ਸੁਣ ਲੜਦੇ ਆ ਬੇਟਾ, ਫਿਰ ਮਜਬੂਰੀ ਸਭ ਤੋਂ ਪਹਿਲਾਂ ਨਾ ਤੁਸੀਂ ਆਪਣੇ ਹੱਥ ਨਾਲ ਨਾ ਪੈਸੇ ਗਿਣ ਕੇ ਦੱਸੋ ਕਿੰਨੇ ਨੇ? 5500 60 ਰੁਪਏ ਬੜੀ ਦੁਆ ਕਰਾਂਗੇ ਇਨਸ਼ਾਅੱਲਾ, ਗਾਜ਼ੀ ਦੇ ਮੰਨਣ ਵਾਲਿਆਂ, ਗਾਜ਼ੀ ਵਾਸਤੇ ਮੰਨਣ ਵਾਲਿਆਂ ਬੇਟਾ ਬੜੀ ਦੁਆ ਕਰਾਂਗੇ ਉਹਦੇ ਵਾਸਤੇ। ਆਮੀਨ ਆਮੀਨ। ਤੇ ਖਾਲਾ ਜੀ ਅੱਲਾ ਪਾਕ ਸ਼ਬਰ ਅਬਾਸ ਨੂੰ ਮੁਬੀਨ ਭਾਈ ਮਾਸ਼ਾਅੱਲਾ ਸਰ ਜੀ ਪਹਿਲੀ ਮਰਤਬਾ ਸਾਡੇ ਤੇ ਇਤਮਾਦ ਲੈ ਕੇ ਆਏ ਨੇ, ਔਰ ਇਨਸ਼ਾਅੱਲਾ ਹਮੇਸ਼ਾ ਸਰ ਜੀ ਸਾਡੇ ਤੇ ਇਤਮਾਦ ਅੱਲਾ ਪਾਕ ਦੇ ਆਪਣਾ ਬਹਾਰ ਰੱਖੋਗੇ, ਔਰ ਇਨਸ਼ਾਅੱਲਾ ਇਸੇ ਤਰ੍ਹਾਂ ਲੋਕਾਂ ਦੀਆਂ ਅਮਾਨਤਾਂ ਵਾਪਸ ਆਉਣਗੀਆਂ। 10 ਰੁਪਏ ਉੱਤੇ ਆਏ ਸੀ, ਇਹ ਵੀ ਅਸੀਂ ਸੋਚਿਆ ਕਿ ਬਈ 10 ਵੀ ਉਹਨਾਂ ਦੀ ਅਮਾਨਤ, ਉਹ ਵੀ ਉਹਨਾਂ ਦੇ ਘਰ ਪਹੁੰਚਾ ਦੇਣਗੇ ਬੇਟਾ। ਉਹਨਾਂ ਦੇ ਪੈਸੇ ਉਹਨਾਂ ਦੇ ਚੁੱਕ ਕੇ ਅੱਲਾ ਦੀ ਮਖਲੂਕ ਪਹੁੰਚਾ ਦਿੱਤੇ ਗਏ, ਪੰਚਾਇਤ ਵੀ ਉੱਥੇ ਅੱਲਾ ਉਹਨਾਂ ਦਾ ਹੱਕਦਾਰ ਹੋਵੇ, ਕੋਈ ਅੱਲਾ ਉਹਨਾਂ ਦਾ ਦਿੱਤਾ ਬੇਟਾ ਕਬੂਲ ਕਰੇ। ਆਮੀਨ ਆਮੀਨ।
ਅਬਰ ਵਾਸ ਵਾਸਤੇ ਬੜੀ ਦੁਆ ਕਰਾਂਗੀ, ਬੀਬੀ ਫਾਤਿਮਾ ਜ਼ਹਰਾ ਅੱਗੇ, ਬੀਬੀ ਆਮਨਾ ਅੱਗੇ, ਬੀਬੀ ਸਕੀਨਾ ਅੱਗੇ, ਬੀਬੀ ਜ਼ੈਨਬ ਅੱਗੇ, ਜਿਹੜੀ ਬਿੰਤੇ ਕੁਰਾਨ ਹੈ, ਸੁਭਾਨ ਅੱਲਾਹ ਸੁਭਾਨ ਅੱਲਾਹ। ਲੋਈ ਮੁਬੀਨ ਭਾਈ ਦਿਲੀ ਦੁਆ ਕਿ ਅੱਲਾਹ ਤਾਲਾ ਸਾਰੇ ਸ਼ਬਰ ਅਬਾਸਾਂ ਨੂੰ ਸਿਹਤ ਸਲਾਮਤੀ ਵਾਲੀ ਲੰਬੀ ਜ਼ਿੰਦਗੀ ਤਾ ਫਰਮਾਏ, ਖੁਸੀ ਦੁਆ ਕਰਵਾਉਣਾ, ਕਿਉਂਕਿ ਨਬੀ ਪਾਕ ਦਾ ਫਰਮਾਨ ਅੱਲਾਹ ਕਦੀ ਵੀ ਮਾਂ ਦੀ ਦੁਆ ਨੂੰ ਰੱਦ ਨਹੀਂ ਫਰਮਾਉਂਦਾ, ਮਾਂ ਦੀ ਦੁਆ ਦਾ ਅਸਮਾਨ ਪਾੜ ਕੇ ਰੱਬ ਕੋਲ ਪਹੁੰਚ ਜਾਂਦਾ। ਸੁਭਾਨ ਅੱਲਾਹ। ਦੇਖੋ ਕੋਈ ਕਿਸ ਮਹਿਫਲ ਦੇ ਅੰਦਰ ਆ, ਕੋਈ ਜ਼ਿੰਦਗੀ ਕਿਸ ਤਰ੍ਹਾਂ ਗੁਨਾਹਾਂ ਦੇ ਅੰਦਰ, ਕੋਈ ਕਿਸ ਤਰ੍ਹਾਂ ਗੁਜ਼ਾਰਿਆ, ਲੇਕਿਨ ਅੱਲਾਹ ਦੇ ਕੁਛ ਐਸੇ ਬੰਦੇ ਵੀ ਜਿਹੜੇ ਮਖਲੂਕ ਖੁਦਾ ਲਈ ਸਾਨੀਆਂ ਫਰਮਾ ਕੇ ਆਪਣੀ ਨੇਕੀਆਂ ਦੇ ਅੰਦਰ ਇਜ਼ਾਫਾ ਕਰਦੇ ਜਾ ਰਹੇ। ਇਹ ਮੈਂ ਕਹੂੰਗਾ ਉਹਨਾਂ ਦੇ ਵਾਲਦਿਆਂ ਦੀ ਤਰਬੀਅਤ ਹੁੰਦੀ ਆ। ਸ਼ਿਬਰ ਬਾਸ ਭਾਈ ਜਿਹੜੇ ਇੱਦਾਂ ਦੇ ਸਮਝ ਲਓ ਨਿੱਕੇ ਨਿੱਕੇ, ਉਹਨਾਂ ਦੇ ਵਾਲਦਿਆਂ ਦੀ ਤਰਬੀਅਤ ਕਰੋ, ਨੇਕੀ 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 ਦਰ ਨੇਕੀ ਕਰਦੇ। ਇਹੀ ਮੇਨ ਸਦਕਾ ਜਾ ਰਹੀ ਆ ਵਾ, ਇਹੀ ਕੱਲ ਕਿਆਮਤ ਨੂੰ ਆਪਣੇ ਵਾਸਤੇ ਕੰਮ ਆਉਣਾ ਸਾਰਾ। ਲੋਈ ਮੈਂ ਦੁਆ ਕਰਵਾਂ ਦਾ ਖਾਲਾ ਤੁਸੀਂ ਆਮਿਨ ਕਰ। ਅੱਲਾਹੁਮ ਸੱਲੀ ਅਲਾ ਮੁਹੰਮਦ ਵਾਲਾ ਅਲੀ ਮੁਹੰਮਦ ਵਬਾਰਿਕ ਵਸੱਲੀ ਵਸੱਲੀ ਅਲੀ। ਐ ਮੇਰੇ ਅਲਾ ਅੱਜ ਦਾ ਬਿਲਖਸੂਸ 5260 ਰੁਪਏ ਜੋ ਕਿ ਸਰ ਸ਼ਬਰ ਅਬਾਸ ਦੀ ਤਰਫੋਂ ਇਸ ਮਾਂ ਜੀ ਨੂੰ ਦਿੱਤੇ ਗਏ ਆਪਣੀ ਬਾਰਗਾਹ ਕਬੂਲ ਫਰਮਾ। ਮੌਲਾ ਨੇਮੁਲ ਬਦਲ ਸ਼ਾਨ ਅਹਿਲ ਬੈਤ ਹਜ਼ਰਤ ਇਮਾਮ ਹੁਸੈਨ ਅਲੀ ਇਸਲਾਮ, ਹਜ਼ਰਤ ਇਮਾਮ ਹਸਨ ਅਲੀ ਇਸਲਾਮ, ਪੂਰੀ ਸ਼ਾਨ ਅਹਿਲ ਬੈਤ ਨੂੰ ਦੇ ਵਸੀਲੇ ਮੌਲਾ ਸਰ ਨੂੰ ਦੁਨੀਆ ਵਾ ਆਖਰ ਦੀਆਂ ਨੇਮਤਾਂ ਦੇ ਨਾਲ ਮਾਲਾਮਾਲ ਫਰਮਾ। ਮੌਲਾ ਬਿਲਖਸੂਸ ਮਾਂ ਜੀ ਬਹੁਤ ਦੁਖੀ ਨੇ, ਮੌਲਾ ਦਿਨ ਬਦਲਦੇ ਰਹਿੰਦੇ ਨੇ, ਕਦੀ ਖੁਸ਼ੀਆਂ ਕਦੀ ਗਮੀਆਂ। ਮੌਲਾ ਜੋ 15 ਸਾਲ ਪਹਿਲਾਂ ਖੁਸ਼ੀਆਂ ਸੀ ਮੇਰੇ ਮੌਲਾ, ਮਾਂ ਜੀ ਦੇ ਘਰ ਦੁਬਾਰਾ ਉਹੀ ਖੁਸ਼ੀਆਂ ਬਹਾਲ ਫਰਮਾ। ਮੌਲਾ ਗੈਬੀ ਮਦਦ ਦੇ ਨਾਲ ਮਾਂ ਜੀ ਬਾਰ ਬਾਰ ਪਰੇਸ਼ਾਨੀਆਂ ਦੱਖ ਰਹੇ, ਦੱਸ ਰਹੇ, ਦੁੱਖ ਬਿਤਾ ਰਹੇ ਨੇ। ਮੌਲਾ ਗੈਬੀ ਮਦਦ ਦੇ ਨਾਲ ਮਾਂ ਜੀ ਦੇ ਗੇਟ ਦਾ, ਮਕਾਨ ਦੀਆਂ ਛੱਤਾਂ ਦੇ ਹਵਾਲੇ ਨਾਲ ਮੌਲਾ ਇਹਨਾਂ ਦੀਆਂ ਪਰੇਸ਼ਾਨੀਆਂ ਦੂਰ ਫਰਮਾ। ਮੌਲਾ ਜੋ ਅੰਕਲ ਜੀ ਰੋਜ਼ਗਾਰ ਕਮਾ ਰਹੇ ਨੇ, ਉਹਨਾਂ ਦੀ ਬਰਕਤ ਤਾ ਫਰਮਾ। ਵਾ ਸੱਲੱਲਾਹੁ ਤਾਲਾ ਅਲਾ ਖੈਰ ਖਲਕੀ ਮੁਹੰਮਦ। ਲਓ ਮਾਂ ਜੀ ਸਾਨੂੰ ਪਿਆਰ ਦਿਓ ਤੇ ਦੁਆ ਦਿਓ ਕਿ ਅੱਲਾ ਦੇ ਕੁਰਾਨ ਕਰੀਬ ਆਈਏ ਆਪਣੀ ਮਾਂ ਜੀ ਦੀ ਛੱਤਾਂ ਦਾ ਅਗਲਾ ਬੇਟਾ ਪੂਰੀ ਇਨਸ਼ਾਅੱਲਾ ਕੋਠੀ ਖੜੀ ਕਰ ਦਈਏ ਇਨਸ਼ਾਅੱਲਾ। ਮਾਂ ਜੀ ਕੋਸ਼ਿਸ਼ ਕਰਨੀ ਹੈ ਮੇਰਾ ਬੇਟਾ, ਇਨਸ਼ਾਅੱਲਾ ਤੁਹਾਨੂੰ ਦੁਆ ਦੇਵਾਂਗੀ ਜ਼ਰੂਰ ਇਨਸ਼ਾਅੱਲਾ।